ਦੇਖਣਾ ਲੁੱਕੀ ਨਹੀਂ ਹੈਗੀ ਇੱਥੋਂ ਮੈਂ ਦੇਖ ਮੈਨੂੰ ਖੌਫ ਆ ਰਿਹਾ ਵਾ ਇੱਥੇ ਹਲਕਾ ਤੇਰਾ ਕਾਰਪੇਟ ਦਾ ਟੋਟਾ ਪੈਣਾ ਵਾ ਇੰਜ ਕਰਕੇ ਪੂਰਾ ਟ੍ਰਾਂਸਪਲਾਂਟ ਟੈਪ ਇਹ ਸਾਰਾ ਕਰਨਗੇ ਇਹ ਸਾਰਾ ਸੋਹਣਾ ਬਣ ਜਾਏਗਾ ਦੇਖਣਾ ਤੇ ਸ਼ੁਤਮੁਰਗ ਦੇ ਆਂਡੇ ਦਾ ਸਿਰ ਵਾ ਯਾਰ ਮੈਂ ਨਹੀਂ ਕਰਾਣੀ ਭਾਈ अस्सलाम वालेकुम नाजरीन की हाल चाल ने तुहाडे ठीक ठाक भाई है दुबई हो ठीक है तो मैं चाह रहा सी कि उहदा लैवल जिहड़ा ना उहनूं मेनटेन किया जाए देखना उहदा फेस दा मैं जो हिसाब लाया ना इत्थों ज़बॉक्स हाँ ठीक है सेटअप ही लो होया होया वेख तुसीं हाँ ज़ैमो ज़ैमो अरे ठीक हो जिहड़े है ना तेरे रेंज की करा लिया है रेंज दे लूडो बार्बर मेरी गल सुन लाइट ची रह जोड़ी खड़ी है ना अच्छू बिछू की तेरा सिर वा तेरे पूरा दुबई वाला फ्रेम दिया तेन मजा आएगा तेन लग पता जाएगा कि यार तू आया कितने मिठे सारी जिंदगी मुल्तानी मिट्टी ला ला बेड़ा गर्क करने अपनी स्किन दा यार तू निजाम देखेगा ना खबर वाकई तू कहेगा कि यार निजाम होर देख जरा अखां खुली डेले को बाहर आए सिस्टम आमद भाई कैसे ठीक है अस्सलाम वालेकुम भाई जान हमने यहाँ पे शो बुक किया हुआ एक ठीक है हमने वहाँ निकलना है तो हम सारों को जरा एक सिस्टम लशपश टाइप निजाम कर देंगे भाई ठीक है क्या करने बाल उगाने तो आगे मेरी आंखों में पड़ रहे हैं क्या करना छोटे करने कर बंदे देखे 16-17 दुबई नहीं है अभी आप मशीन पे वो काम नहीं है डेला डाउन कर देंगे फिर चंगा रहेगा सिर्फ सिर्फ ये है कि इनके स्पाइक्स बनाने नहीं है स्पाइक्स के नाड़ा कढ़नी है सिर चों स्पाइक्स नहीं बनाने इनके नहीं नहीं बनेंगे भाजी थोड़े को बेगो पई हुंदी है ना हां जी ओ तुसी पुट्ठी करके लाउनी है लगा दे चीर पीछे नु कट देना मतलब ये पीछे हाथ रख के सोच देना नहीं पुट्ठी के दे की माजी याद करना मैं लगा देंगे बड़ियां गल्लां करदा हमाम ते चला सी हमाम ते देख किथे ले हां जो भी है फिर भी लोग भी तो डर सकते ना उधर चूचे फिर रहे चूचे कितने आ गए तू भी तो बाजरा पाउना एसी उत्ते ही लगा मुर्दखाना दे नहीं
ਚੁੱਪ ਕਰਕੇ ਅੰਦਰ ਆ ਜਾ ਮੇਰਾ ਭਾਈ ਚੁੱਪ ਕਰਕੇ ਦਵਾਈ ਨਹੀਂ ਹੈਗਾ ਇੱਥੇ ਕੁੱਟਦੇ ਬਹੁਤ ਆ ਹਾਂ ਇਸ ਕਿਸਮ ਦੀ ਲੁਗੀ ਇਹ ਹੁਣ ਆ ਗਈ ਸਾਡੀ ਪ੍ਰਾਈਵੇਟ ਸਪੇਸ ਠੀਕ ਹੈ ਇਹ ਮਤਲਬ ਬਹੁਤ ਘੱਟ ਫੈਸਲਾਬਾਦ ਦੇ ਵਿੱਚ ਸਿਲਸਿਲਾਕਾਰ ਹੈਗਾ ਇਹਲਾ ਪ੍ਰਾਈਵੇਸੀ ਵਾਲਾ ਨਾ ਬਹੁਤ ਮਤਲਬ ਇਕੱਠੀ ਦੁਕਾਨ ਹੁੰਦੀ ਹੈ ਸਲਮਾਨ ਸਾਹਿਬ जिथे लजा रहे मजा आ रहा ਮੈਂ ਤੇਰੀ ਜ਼ਿੰਦਗੀ ਬਣਾ ਦੇਗਾ ਜਿਹੜਾ ਆ ਕੋਕੇ ਜੇ ਬਣੇ ਆ ਨਾ ਆ ਠੀਪੇ ਜੇ ਬਣੇ ਆ ਵੇਖ ਕਿੱਡਾ ਮਾੜਾ ਫੇਸ ਲਈ ਫਿਰਦਾ ਦਬਈ ਹੋਇਆ ਐਦਾਂ ਹੀ ਤਾਂ ਸਾਡੇ ਵੇਖ ਲੈ ਨੀਟ ਐਂਡ ਕਲੀਨ ਆ ਆਹੋ ਮਿੱਠੇ ਮੈਂ ਚਾਹ ਰਿਹਾ ਕਿ ਯਾਰ ਇਹਦਾ ਤੇ ਹੋ ਨਹੀਂ ਇਹ ਸਿਸਟਮ ਜਿੰਨੇ ਦੇ ਰਹਿਦਾ ਹੁੰਦਾ ਨਾਲ ਸਾਡਾ ਵੀ ਇੱਕ ਸਿਸਟਮ ਕਰਾਓ ਯਾਰ ਦੇਖੋ ਇਹ ਥੋੜਾ ਜਿਹਾ ਅਫੀਸ਼ੀਅਲ ਟਾਈਪ ਕੋਈ ਅਗਰ ਤੇ ਚੈਨਲ ਅਫੋਰਡ ਕਰਦਾ ਵਾ ਅਸੀਂ ਕਟੌਤੀ ਨਹੀਂ ਕਰਾਉਣੀ ਅਗਰ ਤੇ ਚੈਨਲ ਅਫੋਰਡ ਕਰਦਾ ਠੀਕ ਆ ਹਾਂ ਇਹ ਫਰੇਮ ਘਮਾਓ ਜਰਾ ਤਿੜਕਬਾਜ਼ੀ ਐਨੂੰ ਕਰੋ ਜਰਾ ਇਹ ਐ ਐਨੂੰ ਜਰਾ ਇਹ ਸੀਟ ਦਾ ਹੀ ਮਜ਼ਾ ਆਇਆ ਤੈਨੂੰ खबर वैसे एक मिनट काम हो सकता है फूक मार दरा फूक इतने हाई स्पाइस नहीं चाहिए इन्हें तू एंजल भी चढ़ा सकता है यार देखना अगर आपा इधर कटिंग कराने वाला बेहतर रहा है ना इतने लागे ना टेप ना घुमा जा इतने लाग गया है कि हेलो हेलो हाँ जी सलाम अलैकुम यार एक मिनट आ जा मैं नू कटिंग कर लेंगे एक बार अब बहुत औखी कटिंग आई है मेरे सिर अगर आगे आ गया यार गेनो हो पा की करिए अच्छा यार एक मिनट बंद कर मैं कर लेंगे कटिंग करने लगा यार जवाब दिता काम तो जिन्हें पिछली बार बंदे ते कैची मार के रंग बढ़ते नहीं दिता ले कर रहे इत्थे कर रहे काम इधर आवे करन ना पड़े करन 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 भाई करन ने हां जी सर यार भाई यार जिदे पिछली दफा भाई दे इत्थे कीता सी ना इदां ये भाई आहो भाई कराना है तुसी एनिमल मूवी देखी ए लाइव दिखा रहे ने भाई बड़े हो जा तू रणवीर जिदार आखिर ते करदा ए शुरू जी करन लगा ही साल आया दो अच्छा नहीं नहीं मेरी गल सुन तेनु यही ना कि तकलीफ होएगी तू आंख ला ला तू सो जा की मतलब यार यार तेरी तौर तेरे घर फड़ा देंगे ना पहली शेव है जेदे बाद टांगे भी लगने मेरे और नहीं डर लग रहा ना तू पा के कटिंग करा दुश्मन तेरे यार नहीं तेना वफा नहीं कर रहे एक मिनट तू मैं थोड़ा टाइम देना बस सर जरा थोड़ा जा एक्चुअली थोड़ा ज्यादा तेन यही ना कि तू डर लगता भाजी करो शुरू यार मेरी गल सुन यार अगर
अच्छा पता की गल इन्हे जान बुझ के नहीं मारिया ओदी आई सी लाजमी तेने तू इन्हे दे हत्थों जावे भाई वैसे ही एक बंदे जी किन्ने गैटअप नाम ओदा करा ना गैटअप ओदा खलनाएगा काम ओदा कसाई दा ओ भरावा जी ओदे को किते भुल भुलेखे बंदा मर गया ओ हुण तेरा की हाल तू हो सकदा मैं वड्डी दाढ़ी रखनी है यार मैं मन्नत मंगी है यार ओदे सिर्फ खत करा ला पता ए ए मेरे खत नहीं तू कह रहा सिर्फ तू कैंची भरा ला यार ए ए तू ए जड़ा तेरा ना स्पीशियस ए सेट हो गया ना ਈਜ਼ੀ ਹੋ ਕੇ ਤੂੰ ਬਹਿਣਾ ਵਾ ਈਜ਼ੀ ਹੋ ਕੇ ਠੀਕ ਆ ਸਿਰਫ ਇਹਦੇ ਕੋਲ ਉਸ ਤਰ੍ਹਾਂ ਥੋੜਾ ਜਿਹਾ ਤੇਜ਼ ਹੁੰਦਾ ਵਾ ਉਹ ਮਸਲਾ ਵਾ ਹੋਰ ਕੋਈ ਪ੍ਰੋਬਲਮ ਹੀ ਨਹੀਂ ਹੈਗੀ ਆਹੋ ਨਹੀਂ ਭਾਈ ਮੈਂ ਨਹੀਂ ਯਾਰ ਭਾਈ ਕਰਨ ਜਾ ਤੂੰ ਭਾਈ ਕਰਨ ਭਾਈ ਆਪ ਇੱਕ ਬਾਤ ਬਤਾ ਇਨਕੀ ਨਿਊ ਲੁੱਕ ਹਮ ਕਿਸ ਤਰ੍ਹਾਂ ਕੀ ਦੇ ਸਕਤੇ ਹੈ ਕਿਸ ਤਰ੍ਹਾਂ ਸੇ ਇਨਕੋ ਪੇਸ਼ ਕਰ ਸਕਤੇ ਹੈ ਪਬਲਿਕ ਕੇ ਸਾਹਮਨੇ ਧੌਣ ਸਾਈਡ ਤੇ ਤੇ ਤੁਹਾਡੇ ਇਦਾਂ ਪੇਸ਼ ਹੋਣਾ ਹੈ ਬੇਟੇ ਸ਼ੇਪ ਤੋਂ ਬਾਅਦ ਮੈਂ ਨਹੀਂ ਭਾਈ ਦਾ ਫਿਸ਼ਲ ਫੁਸ਼ਲ ਕਰਾਂਗੇ ਹਾਂ ਤੇਰੀ ਮਿਹਰਬਾਨੀ ਯਾਰ ਨਾ ਕਰ ਤੇਰੀ ਮਿਹਰਬਾਨੀ ਉਹ ਸਾਰਾ ਮੈਨੂੰ ਗੁਸਲ 'ਚ ਫੀਲ ਹੋ ਰਿਹਾ ਜਿਹੜੀਆਂ ਗੱਲਾਂ ਇਹ ਕਰ ਰਿਹਾ ਸਰ ਤੁਸੀਂ ਉਹ ਟੋਪੋ ਫਲੈਕਸ ਨਹੀਂ ਕਰਦੇ ਹੁੰਦੇ ਜਿਹੜਾ ਉਹ ਕਰਨਾ ਜਾ ਟੈਮਾ ਪਾਈ ਨਾ ਕਰਨਾ ਵਾ ਟੀਪੋ ਲਾਪੋ ਕਰਨਾ ਵਾ ਤੇਰਾ ਉਹ ਕਰਕੇ ਨਾ ਭਾਈ ਦਾ ਅੱਛੇ ਤਰੀਕੇ ਨਾਲ ਕਰ ਦਿਓ ਨਹੀਂ ਯਾਰ ਯਾਰ ਜ਼ੈਮਸਕੋਪ ਭਾਈ ਤੁਸੀਂ ਟੈਨਸ਼ਨ ਨਾ ਲਓ ਭਾਜੀ ਮੈਂ ਉਦੋਂ ਦਾ ਹੀ ਲੈ ਰਿਹਾ ਜਦੋਂ ਦੇ ਅੰਦਰ ਲੈ ਆਏ ਮੈਨੂੰ ਖਬਰ ਇੱਕ ਭਾਜੀ ਜ਼ੈਮਸਕੋਪ ਠੀਕ ਹੈ ਔਰ ਇੰਟੀਗ੍ਰੇਸ਼ਨ ਸਾਰਾ ਕਰ ਦੇਣਾ ਵਾ ਠੀਕ ਹੈ ਭਾਈ ਠੀਕ ਯਾਰ ਤੂੰ ਨਾ ਇਹਨਾਂ ਦੀਆਂ ਗੱਲਾਂ ਚਾ ਮੈਂ ਤੇ ਆ ਗਿਆ ਤੂੰ ਕਾਰੀਗਰ ਆਦਮੀ ਹੈ ਤੇ ਪ੍ਰਾਪਾ ਵੀ ਕਰਨਾ ਰਹਾ ਭਾਜੀ ਹਾਂਜੀ ਤੇ ਉਹ ਪੈਡੀਕਿਓਰ ਮੈਨੀਕਿਓਰ ਜਿਹੜਾ ਸਾਰਾ ਵਿੱਚ ਕਰਦਾ ਹਾਂ ਮੈਨੀਕਿਓਰ ਪੈਡੀਕਿਓਰ ਠੀਕ ਹੈ ਲਾਜ਼ਮੀ ਕਰਨਾ ਮੈਨੀਕਿਓਰ ਪੈਡੀਕਿਓਰ ਮੇਰਾ ਕਰਨਾ ਇਹਦਾ ਨਹੀਂ ਮੇਰਾ ਓਕੇ ਠੀਕ ਯਾਰ ਮੈਂ ਨਹੀਂ ਕਰਨਾ ਯਾਰ ਖਬਰ ਅਸੀਂ ਤੇਰਾ ਤੇਰਾ ਮਾੜਾ ਸੋਚਣੇ ਫਿਊਚਰ ਬ੍ਰਾਈਟ ਹੋ ਜਾ ਖਬਰ ਤੈਨੂੰ ਲੋਕੀ ਮਿਲੇ ਸਾਰੀ ਜ਼ਿੰਦਗੀ ਫਰੰਟ ਤੋਂ ਹੁਣ ਮੈਂ ਬੈਕ ਤੇ ਖੜਾ ਮੈਨੂੰ ਪਤਾ ਕੀ ਖੌਫ ਦਾ ਆਲਮ ਆ ਦੇਖਤਾ ਸੀ ਬੱਚਿਆਂ ਦੇ ਬਸਤੇ ਵਰਗਾ ਸਿਰ ਵਾ ਅਵੇ ਓਹੋ ਹੋ ਮੇਰੇ ਕੋਲ ਦੇਖ ਹੋ ਰਿਹਾ ਯਾਰ ਜ਼ਿੰਦਾ ਜੀ ਯਾਰ ਮਿੱਠੇ ਤੂੰ ਮਤਲਬ ਕਿ ਇਹ ਕਿਹੜੀ ਗੱਲ ਨੂੰ ਮੇਰੇ ਕੋਲ ਨਹੀਂ ਦੇਖ ਹੋ ਰਿਹਾ ਤੂੰ ਨਾ ਦੇਖ ਯਾਰ ਵੀ ਲੇਕਿਨ ਤੁਸੀਂ ਯਾਰ ਦਾ ਭਲਾ ਇੱਥੇ ਤੱਕ ਤੇਰੀ ਝਾਲਰ ਪੈ ਜਾਏਗੀ ਐਵੇਂ ਭਾਈ ਆਪਣੇ ਕੋਲ ਹੈ ਨਾ ਕੋ ਕੀ ਹੈ ਯਾਰ ਲੇਕਿਨ ਇੱਕ ਹਾਫ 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 ਯੂਨਿਟ ਲੱਗਦਾ ਨਾ ਇੰਜ ਇਥੋਂ ਕਰਕੇ ਇਹਦਾ ਇੰਜ ਸਟਾਈਲਿੰਗ ਇਹੀ ਪਿੱਛੇ ਚੱਲ ਜਾਏਗਾ ਔਰ ਮਜ਼ਾ ਆਏਗਾ ਮੈਂ ਜੈਕ ਕੋਮ ਹੋਣਗੇ ਹਾਂ ਯਾਰ ਬਾਕੀ ਗੱਲਾਂ ਬਾਅਦ ਦੇ ਵਿੱਚ ਸਰ ਹਲਕਾ ਜਾ ਕਿੱਥੇ ਆ ਉਹ ਸਾਹਮਣੇ ਆ ਸਭ ਮਦਰਸ ਦਾ ਵਾਸ਼ਰੂਮ ਇਹ ਸ਼ਾਰਾ ਕਿਚਨ ਦਾ ਵਾ ਹੈ ਆ ਕੀ ਆ ਵਾਸ਼ਰੂਮ ਨਹੀਂ ਨਹੀਂ ਹੋਰ ਪੈਟਰੋਲ ਪਾਉਣ ਚੱਲਣਾ ਕਿਤੇ ਮੈਂ ਆ ਸ਼ਾਰਾ ਕਾਦਾ ਵਾ ਹੈ ਉਹ ਜਾ ਯਾਰ ਜਾ ਉਹ ਦੱਸਣਾ ਪੈਂਦਾ ਦੱਸ ਯਾਰ ਉਹਦਾ ਪੜਿਆ ਲਿਖਿਆ ਤੇ ਮੈਂ ਕਿਹਾ ਆ ਕਹਿੰਦਾ ਵਾਸ਼ਰੂਮ ਹੈ ਵੀ ਹੋਰ ਕਿਤੇ ਜ਼ਮਾਨਤ ਕਰਾਉਣ ਲੱਗਾ ਮੈਂ ਮੈਨੂੰ ਵੀ ਇਸ਼ਾਰਾ ਕਰਾ ਉੱਥੇ ਜਾ ਕੇ ਮੈਂ ਬਾਹਰ ਆਵਾਂ ਤੇਰਾ ਇਸ਼ਾਰਾ ਹੋ ਗਿਆ ਤੇਰੀ ਹੁਣ ਸਿਰਫ ਪੜ੍ਹਾਈ ਹੋਣੀ ਆ ਬਸ ਆਏ ਕਰਨ ਭਾਈ ਯਾਰ ਕੀ ਕਰਨ ਭਾਈ ਇਹਦੀ ਵਜ੍ਹਾ ਤੋਂ ਕਰਨ ਅਰਜੁਨ ਦਾ ਦੂਜਾ ਪਾਰਟ ਨਹੀਂ ਆਇਆ ਮਾਈ ਕਹਿੰਦੀ ਮੇਰੇ ਕਰਨ ਅਰਜੁਨ ਆਏਗੇ ਤੇ ਇੱਧਰ ਆ ਗਿਆ ਇਹਨਾਂ ਜੇਲ੍ਹ ਹੋ ਗਈ ਸੀ ਅਸਲ 'ਚ ਮਸਲਾ ਆਇਆ ਬਣਿਆ ਫੇਰ ਹੋ ਜਾਣੀ ਮੈਨੂੰ ਲੱਗ ਰਿਹਾ ਹੈ ਜੇਲ੍ਹ 'ਚ ਜਦੋਂ ਬੰਦਾ ਜਾਂਦਾ ਨਾ ਉੱਥੋਂ ਬੰਦਾ ਪਰਫੈਕਟ ਹੋ ਕੇ ਨਿਕਲ ਕੇ ਆਉਂਦਾ ਅੱਛਾ ਇਨਸਾਨ ਇੱਕ ਅੱਛਾ ਸ਼ਹਿਰੀ ਬਣ ਕੇ ਆਉਂਦਾ ਟੈਨਸ਼ਨ ਫ੍ਰੀ ਹੋ ਭੈਣ ਬਹੁਤ ਤੁਸੀਂ ਬਹੁਤ ਭੈਣ ਤੁਸੀਂ ਤੇ ਬਹੁਤ ਚਲੋ ਭੈਣ ਜੀ ਜਿੱਥੇ ਮੈਂ 5 ਸਾਲ ਦੀ ਸਜ਼ਾ ਕੱਟੀ ਮੈਂ ਅੱਜ ਤੁਹਾਡਾ ਕੰਮ ਕਰਨਾ ਹੀ ਬੈਠੋ ਭੈਣ ਬੈਠੋ ਮੈਨੂੰ ਸ਼ੁਰੂ ਕਰਨ ਦੋ ਬਸ ਸ਼ੁਰੂ ਲੋਕੀ ਹੱਥ ਫੜਦੇ ਮੈਂ ਤੇਰੀਆਂ ਜ਼ੁਲਫਾਂ ਫੜ ਰਹੇ ਆ ਯਾਰ ਭੈਣ ਮੈਂ ਕਹਿੰਦਾ ਤੁਸੀਂ ਟੈਨਸ਼ਨ ਫ੍ਰੀ ਹੋਏ ਤੁਹਾਡਾ ਕੰਮ ਨਾ ਕਰਦੇ ਨਾ ਯਾਰ ਕਾਤਲ ਕੋਲੋਂ ਜੇਬ ਕਰਾ ਰਹੇ ਆ ਤੇ ਕਹਿੰਦਾ ਟੈਨਸ਼ਨ ਫ੍ਰੀ ਹੋਏ ਉਹ ਬਸ ਉਹ ਹੀ ਹੋਈ ਸੀ ਹੁਣ ਤੁਸੀਂ ਮੇਰੀ ਗੱਲ ਸੁਣ ਲਾ ਯਾਰ ਉਹ ਭੈਣ ਬੈਠੋ ਤੁਸੀਂ ਕਿੱਧਰ ਜਾ ਰਹੇ ਹੋ ਤੁਸੀਂ ਤੁਹਾਡਾ ਅੱਜ ਮੈਂ ਕੰਮ ਕਰਕੇ ਭੇਜਣਾ ਮੈਂ ਵਿਹਲਾ ਵਾਂ ਮੈਂ ਤੁਹਾਡੇ
ਉਹਨਾਂ ਨੇ ਮੈਨੂੰ ਕਿਹਾ ਕਿ ਭਾਈ ਨੂੰ ਨੀਟ ਐਂਡ ਕਲੀਨ ਕਰ ਦਿਓ, ਹਾਲੇ ਤਾਂ ਤੁਹਾਡਾ ਕਾਫੀ ਕੰਮ ਹੋਣਾ। ਯਾਰ ਜਾ ਲੈਂਦੇ ਯਾਰ, ਤੂੰ ਮੇਰੀ ਕਿਤੇ ਸਵਾਰੀ ਬਣੀ ਆ ਵੀ, ਤੂੰ ਮੇਰੀ ਜੇ ਵੀ ਕਰਨੀ, ਫਿਸ਼ਲ ਵੀ ਕਰਨਾ ਤੁਹਾਡਾ। ਓਏ ਆ ਵੇਖ, ਓਏ ਆ ਵੇਖ ਮਿੱਠੇ ਸਲਮਾਨ, ਭੈਣ ਸ਼ੋਰ ਨਾ ਪਾਓ ਬਾਹਰ, ਕਸਟਮਰ ਡਿਸਟਰਬ ਹੁੰਦੇ ਨੇ। ਸ਼ੋਰ ਕੀ ਪਾਓ, ਮੇਰੀ ਜੇਬ ਐਮਰਜੈਂਸੀ 'ਚ ਹੁੰਦੀ ਹੈ। ਭੈਣ ਤੁਸੀਂ ICU ਤਾਂ ਨਹੀਂ ਹੈ, ਉਹ ਬੈਠੋ ਭੈਣ ਤੁਸੀਂ, ਕਿੱਦਾਂ ਕਟਿੰਗ ਵੀ ਕਰਨੀ ਹੈ। ਓਏ ਨਹੀਂ ਯਾਰ, ਤੇਰੀ ਮਿਹਰਬਾਨੀ ਯਾਰ, ਮੈਨੂੰ ਜਾ ਲੈਂਦੇ ਯਾਰ, ਕਰੈਕਟਰ ਮੇਰੇ ਨਾਲ ਇੰਝ ਹੀ ਕਰ ਰਹੇ ਨੇ ਦੋ ਤਿੰਨ ਦਿਨ ਤੋਂ, ਖੌਫਨਾਕ ਜਗ੍ਹਾ ਤੇ ਲੈ ਜਾਂਦੇ ਨੇ ਡੇਲੀ। ਹਲਕੀ ਜੀ ਨਰਮ ਕਰ ਲਓ ਭਾਈ, ਨਹੀਂ ਚਲੋ ਕੋਈ ਨੀ ਭਾਈ ਨੂੰ ਵੀਰ ਤੁਸੀਂ ਯਾਰ, ਤੁਹਾਨੂੰ ਸੁੱਕਾ ਹੀ ਰਗੜ ਦਿਓ, ਕੁਛ ਨੀ ਹੁੰਦਾ ਖਬਰ ਭਾਈ। ਹਾਂ ਭਾਈ ਮਜ਼ਾ ਆ ਗਿਆ ਯਾਰ, ਹੱਥ ਲਾਓ ਕੈਸਾ ਮਾਹੌਲ ਬਣਿਆ, ਕੁਛ ਨੀ ਹੋਇਆ ਯਾਰ, ਤੇਰਾ ਸ਼ੁਕਰ ਲੱਗੇ ਬੀਪੀ ਘਟਿਆ ਮੇਰਾ। ਆਪਣੇ ਭਾਈ ਨੇ, ਠੀਕ ਹੈ, ਮਿਠਾਈ ਦੇ ਭਾਈ ਨੇ, ਇਹਨਾਂ ਦੇ ਸਕੇ ਵੱਡੇ ਭਾਈ ਨੇ, ਉਹਨਾਂ ਦਾ ਸਲੂਨ ਖਬਰ ਤੂੰ ਆ ਮੇਰੇ ਵੱਡੇ ਭਾਈ ਨੇ ਆਬਦ ਭਾਈ, ਉਹ ਭਾਈ ਸੁਜੈਸਟ ਹੋਣਾ ਚਾਹੀਦਾ। ਅੱਛਾ ਭਾਜੀ ਦੁਬਈ ਤੋਂ ਆਏ ਨੇ, ਤੇਰੇ ਉਹਦੇ ਬਾਹਰ ਬਿਠਾਓ ਤੇ ਮੇਰੀ ਸ਼ੇਪ ਕਰ ਦਿਓ ਖਬਰ ਬੈਰ। ਨਹੀਂ ਨਹੀਂ ਆਬਦ ਭਾਈ, ਇਹਦਾ ਮੈਂ ਜ਼ਰਾ ਨਾ ਪੂਰੇ ਟੀਪੋ ਲਾਪੋ ਕਰਨਾ ਵਾ। ਹਾਂ ਬੈਠੋ, ਹੋਰ ਬੈਠ, ਉਹ ਨਾਕ ਦਰ ਹੋਣ ਕੁਛ ਨਹੀਂ ਸਹੀ ਕਰਨਾ, ਨਾ ਕੋਈ ਚੇਲਾ ਕਰੀਏ ਯਾਰ, ਕੋਈ ਮਸਲਾ ਨਹੀਂ। ਲਓ ਜੀ ਮੇਰੇ ਵੀਰ ਦਾ ਜ਼ਰਾ, ਹਾਂ ਈਜ਼ੀ ਹੋ ਜਾ, ਈਜ਼ੀ ਲੜਾ ਬਣਾ ਦੇਣਾ ਪੂਰਾ ਮਾਹੌਲ ਬਣ ਜਾਏਗਾ, ਪ੍ਰੋਟੋਕੋਲ। ਹਾਂ ਹਾਂ ਨਹੀਂ ਪੂਰਾ ਈਜ਼ੀ ਹੋ ਜਾਏਗਾ, ਤੂੰ ਵੀ ਕਰਾ ਲੈ ਨਾਲ ਬਰ ਲੈ ਜਿੰਦਾ ਬ੍ਰੈਂਗ ਯਾਰ, ਨੈਕਸਟ ਟਾਈਮ ਹਾਂ ਆ ਵੇ ਖਬਰ ਤੇ ਲਾ ਕੇ ਬਹਿ ਲਗਾ ਵਾ, ਮੈਂ ਵੀ ਕਰਾ ਲਵਾਂ। ਸਾਡੀ ਜਾਨ ਕੱਢਦੀ ਯਾਰ ਤੇਰੇ ਬ੍ਰੈਂਗ ਨਹੀਂ ਯਾਰ, ਤੂੰ ਤਾਂ ਆਪਣੀ ਜ਼ਿੰਦਗੀ ਨਹੀਂ ਜੀ ਰਿਹਾ ਅੱਜ ਮੱਖੋ, ਮੈਂ ਇੱਥੇ ਹੀ ਖੜਾ ਵਾ ਖਬਰ, ਟੈਨਸ਼ਨ ਨਹੀਂ ਲੈਣੀ, ਮੱਖੋ ਜ਼ਰਾ ਚਮਕਾ ਦੇ ਉਹਨੂੰ ਕਹੇ। ਹਾਂ ਨਹੀਂ ਚਮਕ ਜਾਏਗੀ, ਫੁੱਲ ਭਾਰ ਨਾ ਹੋਏਗਾ ਸਿਸਟਮ, ਮੈਂ ਕਿਹਾ ਕੈਮਰੇ ਕੀ ਆਂਖ ਦੇਖ ਹੀ ਤੈਨੂੰ ਰਹੀ ਆ। ਹਾਂ ਐਸਾ ਅੱਛਾ ਜੀ, ਪੂਰਾ ਸਿਸਟਮ ਐ ਦੇਖਣਾ, ਇੰਟਰਨੈਸ਼ਨਲ ਫਰੇਮ ਨੇ ਉਹਨਾਂ ਕੋਲ ਬਾਬਾ ਜੀ, ਟੈਨਸ਼ਨ ਨਹੀਂ ਲੈਣੀ। ਐ ਯਾਰ ਬਾਬਾ ਇਹ ਬਾਬ ਯੂ ਹੋ ਗਿਆ, ਚਲੋ ਬ੍ਰੈਂਕ ਤੋਂ ਬਾਅਦ ਕੰਮ ਤੇ ਅੱਛਾ ਹੋਏ ਨਾ, ਮਜ਼ੇਦਾਰ ਜ਼ਰਾ ਪੂਰਾ ਮਾਹੌਲ ਬਣੇ, ਅੱਛਾ ਫੁੱਲ ਸਿਸਟਮ ਹੋਏਗਾ ਬਾਬਾ ਜੀ, ਸਟੀਮ ਸਿਸਟਮ ਇਹਨਾਂ ਕੋਲ, ਠੀਕ ਹੈ, ਪੂਰਾ ਸਾਹ ਤੁਹਾਡੇ ਇੰਜ ਕਰਕੇ ਖੁੱਲ ਜਾਣਗੇ ਸਿਸਟਮ, ਸਾਰੇ ਈਜ਼ੀ ਹੋ ਜਾਣਗੇ, ਅੱਖਾਂ ਬੰਦ ਕਰਕੇ ਪਰ ਹੋਣਾ, ਅੱਖਾਂ ਬੰਦ ਰੱਖੋ ਜ਼ਰਾ, ਮੈਂ ਔਨ ਕਰਵਾਉਣਾ, ਠੀਕ ਹੈ, ਕਰੋ ਕਰੋ ਸਪੀਡ ਵੈਰੀ ਜ਼ਰਾ, ਅੱਛੇ ਵਾਲਾ ਨੈਟਵਰਕ ਹੈ। ਜਿਦਾਂ ਸ਼ਾਦੀ ਦਾ ਇੱਕ ਸਿਸਟਮ ਨਹੀਂ ਹੁੰਦਾ, ਸਾਹਮਣੇ ਗੈਸਟ ਨੇ, ਠੀਕ ਹੈ, ਓਪਨ ਲਾਈਵ ਵੀ ਹੈ ਸਾਰਾ ਕੁਛ,
हीरो वाली एंट्री मेरी है ना। ओ यार खबर हीरो नहीं चलता ज्यादा, मुजरम या कोई विलन टाइप चल दी नौकर दे रोल बने हिट। हाँ चल ऐदा कर दे आप बाहर डिसाइड, मैं ना कुछ स्टोरी बनाना वा ठीक है, असि बैठे बाहर तेरा पूरा एक रोल बनाने ओदे च ते ओनू फिर उद्दा फिर जाके परफॉर्म करांगे ठीक है। अच्छे वाला काम जरा भाई हैप्पी हां एडवाइस जरा मजा आए इनका ठीक है, पता लगे कि हेयर जोन नाम ही काफी है। हां तो भाई भूल जवे इंशाल्लाह, तेती आओ ना तू सीन दे सुना मैं थोनू अंदर आ जल्दी। हां नहीं पूरा मैं प्लान करके आना। हां सब कैसा फ्रेम है यार है मजेदार है, मैं दुकान जरा नाजिम ना। की गल फिर वॉशरूम और आ चारा और लंच दा वा यार तेनू सारा पता माशाल्लाह पढ़े लिखे भी ए शारे ना की गल मैं तेनू की जाना नाजिम इधर आओ जरा यार इन्हें इधर ही लगे रहो ए देखो सेटअप देखो पूरा ठीक है देख रहे मतलब प्राइवेसी आस्ते लग तो कैबिन्स ने ठीक है तुसी अगर हट के बैठना चाहते एक बड़ा मजेदार फ्रेम है देख जदीद इक्विपमेंट्स ये रिसेप्शन है इसका ठीक है प्रॉपर पूरा जड़ा ना जदीद किस्म का सलोन है लाजमी विजिट करना है तुसी ये असी कोई प्रमोशन नहीं कर रहे असी आप इतों काम कराई दा ते इस वजह तो सानू मज़ा आता है और असी चाहते कि तुसी भी जड़े ना अच्छी सर्विसेज जी लवो और जड़िया अप टू द मार्क और प्रॉपर स्टैंडर्ड दिया हो तो मज़ा आएगा इंशाल्लाह ताला। हेयर जोन ये कैनाल रोड जो ना लोअर कैनाल रोड इस साइड से मरहबा वाली साइड मरहबा महल और बाबू सी एन जी तो तुसी जो उतरते हो वो तो आ गए इधर लैफ्ट साइड उस साइड से एलाइड बैंक के नाल शायद। ਮਜ਼ਾ ਆਏਗਾ ਤੁਹਾਨੂੰ ਮਜ਼ੀਦ ਜਿਹੜਾ ਨਾ ਇਨਸ਼ਾਅੱਲਾ ਨੈਕਸਟ ਤੁਸੀਂ ਜਦੋਂ ਆਓਗੇ ਮਜ਼ਾ ਆਏਗਾ ਤੁਹਾਨੂੰ। ਉਹ ਬੰਦੇ ਵੀ ਮੇਰੇ ਨਾਲ ਦੇ ਆਏ ਨੇ ਬੜਾ ਪ੍ਰੋਟੋਕੋਲ ਕਹਿ ਰਹੇ ਭਾਈ ਬਾਹਰ ਗਏ ਆ ਕੋਈ ਦੇਖੋ ਕਿੱਥੇ ਰਹਿ ਗਏ ਆ। 5-4 ਮਿੰਟ ਦਾ ਤੁਹਾਡਾ ਕੰਮ ਰਹੇਗਾ ਤੁਹਾਨੂੰ ਆਪਣਾ ਹੁਣ ਕਲੀਨ ਕਰਕੇ ਅਸੀਂ ਅਤੇ ਬਸ ਫਰੀ ਬਿੱਲ ਕਰਾਈਏ ਅਤੇ ਬਿੱਲ ਕਰਾ ਕੇ ਤੁਸੀਂ ਫਰੀ। ਬਿੱਲ ਭਾਅ ਨੂੰ ਕਿਹੜਾ ਬਿੱਲ ਮੇਰੇ ਦੋਸਤ ਹੈ ਨਹੀਂ ਬਾਹਰ। ਨਹੀਂ ਦੋਸਤ ਤਾਂ ਸਰ ਅੱਧਾ ਘੰਟਾ ਹੋ ਕੇ ਗਿਆ ਹੈ। ਹਾਂਜੀ ਮੇਰੀਆਂ ਬੰਦ ਅੱਖਾਂ ਪਹਿਲੇ ਆ ਖੋਲੋ ਤੇ ਸਹੀ। ਨਹੀਂ ਆ ਮੈਂ ਖੋਲਣਾ ਤੁਹਾਡੀਆਂ ਬੰਦ। ਇੱਕ ਮਿੰਟ ਪਹਿਲੇ ਠਹਿਰੋ, ਇਹਦੇ ਪੈਸੇ ਕਿੰਨੇ ਆ ਸਾਫ ਕਰਨ ਦੇ? ਸਾਫ ਕਰਨ ਦੇ ਕੋਈ ਪੈਸੇ ਨੇ ਸਰ, ਆ ਦੇਖੋ ਨਾ ਅੱਖਾਂ ਸਾਫ ਸਿਰਫ ਅੱਖਾਂ ਅੱਗੋਂ ਉਡਾ ਦਿਓ ਫਿਰ ਮੈਂ ਚੱਲ ਜਾਵਾਂ। ਸਿਰਫ ਸਰ ਅੱਖਾਂ ਖੋਲਣ ਦੇ ਪੈਸੇ ਅਲੱਗ ਨੇ ਅਤੇ ਮੂੰਹ ਸਿੱਧਾ ਕਰਨ ਦੇ ਮਾਸ਼ਾਅੱਲਾ ਪੈਸੇ ਅਲੱਗ ਨੇ। ਇਹ ਭਾਜੀ ਅੱਧਾ ਕੁ ਛੱਡ ਦਿਓ ਇੰਜੀ ਫਿਰ ਲਓ ਸਰ। ਚਾਰਜਿਸ ਕੁਛ ਐਕਸਟਰਾ ਨਹੀਂ ਹੈ ਸਾਡੇ, ਨੋਰਮਲ ਹੀ ਹੈ। ਤੁਹਾਡੇ ਉਹ ਜਿਹੜੇ ਦੋਸਤ ਨੇ ਉਹਨਾਂ ਨੇ ਵੀ ਕੋਈ ਬਾਹਰ ਕੰਮ ਕਰਵਾਇਆ, ਫਿਰ ਮੈਂ ਵੀ ਕੋਈ 14-15 ਹਜ਼ਾਰ ਰੁਪਇਆ ਬਣਨਾ ਹੈਗਾ ਸਰ। ਕੰਪਲੀਟ ਹੋ ਲਾਂਗੇ ਪਲੀਜ਼। ਭਾਈ ਨੇ ਬੰਦ ਅੱਖਾਂ ਹੀ ਖੋਲਤੀਆਂ ਵਾ ਮੇਰੀਆਂ ਤੁਸੀਂ। ਨਹੀਂ ਮੈਂ ਦੇਖਦਾ ਅਗਰ ਬੰਦੇ ਬਾਹਰ ਅਵੇਲੇਬਲ ਹੋਏ ਤੁਹਾਡੇ ਕੋਲ ਪੈਸੇ ਵਸੂਲਣ ਵਾਲੇ ਤਾਂ ਫਿਰ ਅੱਖਾਂ ਉਮੀਦ ਆ ਕਿ ਅੱਲਾ ਦੇ ਘਰ 'ਚ ਪੂਰੀਆਂ ਖੁੱਲ ਜਾਣਗੀਆਂ ਤੁਹਾਡੀਆਂ। ਇਹ ਦੇਖੋ ਯਾਰ ਉਹ ਮੈਨੂੰ ਲਿਆਏ ਸੀ ਭਾਈ ਨੇ, ਉਹਨਾਂ ਨੇ ਕਿਹਾ ਇੱਥੇ ਪ੍ਰੋਟੋਕੋਲ, ਤੁਸੀਂ ਭਾਈ ਨਹੀਂ ਉਹਦੇ ਮਿੱਠੇ ਦੇ? ਆਪਾਂ ਸਾਰੇ ਭਾਈ ਹਾਂ ਜੀ, ਕਸਟਮਰ ਨੂੰ ਇੱਦਾਂ ਹੀ ਕਹੀਦਾ ਜੀ ਅਸੀਂ ਤੁਹਾਡੇ ਭਾਈ ਹਾਂ। ਨਹੀਂ ਨਹੀਂ ਕੰਮ ਤੋਂ ਬਾਅਦ ਪੈਸੇ ਸਰ ਪੈਸੇ ਤਾਂ ਲੈਣੇ ਹੁੰਦੇ ਕਿ ਨਹੀਂ ਇਹ ਦੱਸੋ, ਭਾਈਆਂ ਕੋਲ ਨਹੀਂ ਪੈਸੇ ਲਈਦੇ? ਸਲਮਾਨ ਭਾਈ, ਮਿੱਠਾ ਭਾਈ, ਸਾਰੇ ਭਾਈ ਇੱਥੋਂ ਹੀ ਕੰਮ ਕਰਵਾਉਂਦੇ ਨੇ, ਉਹ ਆਪਣਾ ਰੈਗੂਲਰ ਕੰਮ ਕਰਵਾਉਂਦੇ ਔਰ ਪੈਸੇ ਦੇ ਕੇ ਜਾਂਦੇ। ਯਾਰ ਮੇਰੇ ਵੀ ਉਹਨਾਂ ਨੇ ਹੀ ਦੇਣੇ ਸੀ, ਮੈਂ ਇਹੀ ਤੁਹਾਨੂੰ ਕਹਿ ਰਿਹਾ। ਨਹੀਂ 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 ਸਰ, ਉਹ ਆਪਣੇ ਪੈਸੇ ਦਿੰਦੇ ਨੇ, ਤੁਸੀਂ ਆਪਣੇ ਪੈਸੇ ਦੇਣੇ ਸਰ। ਦੂਸਰੀ ਅੱਖ ਖੁੱਲ ਗਈ ਦੇਖੋ ਤਾਂ, ਹੁਣ ਜੇਬ ਵਾਲੀ ਅੱਖ ਵੀ ਖੋਲਣੀ ਆਪਾਂ। ਮੈਨੂੰ ਨਜ਼ਰ ਕੁਛ ਨੀ ਆਏਗਾ ਨਜ਼ਰ, ਦੇਖੋ ਮੈਂ ਤੁਹਾਨੂੰ ਵੱਡੇ ਬਾਜ਼ਾਰ ਤਰ੍ਹਾਂ ਨਜ਼ਰ ਆਉਣ ਲੱਗ ਜਾਣਾ। ਇੱਥੇ ਇੰਨੇ ਬਣ ਕੇ ਜਾਣ ਚ ਸਾਡੇ ਕੋਲੋਂ ਤਾਂ ਸਰ ਜਿਹੜਾ ਬੰਦਾ ਕੰਮ ਕਰਾਉਂਦਾ ਨਾ ਚਮਕ ਦਮਕ ਪ੍ਰੋਮੀਨੈਂਟ ਹੋ ਜਾਂਦੀ। ਮੇਰਾ ਬੀਬੀ ਘੱਟ ਰਿਹਾ, ਕੋਈ ਪਾਣੀ ਦਿੰਦੇ ਹੋ ਮੈਨੂੰ? ਪਾਣੀ ਤੁਹਾਨੂੰ ਪਿਲਾ ਦੇਣੇ ਯਾਰ, ਕਿੱਧਰ ਗਏ ਦੋਵੇਂ? ਵੇਖੋ ਤੇ ਸਹੀ ਤਰ੍ਹਾਂ ਸਰ, ਉਹਨਾਂ ਨੂੰ ਤਾਂ ਗਿਆਨ ਅੱਧਾ ਘੰਟਾ ਹੋ ਗਿਆ ਯਾਰ। ਉਹ ਕਹਿੰਦਾ ਜੀ ਭਾਈ ਨੇ ਮੇਰੇ ਸਕੇ ਤੇ ਜੇ ਤੇ ਸਰ, ਭਾਈ ਦਾ ਤਾਂ ਇਸ਼ੂ ਕੋਈ ਨਹੀਂ ਹੈਗਾ, ਬਿੱਲ ਤਾਂ ਆਪਾਂ ਦੇਣਾ ਕਿ ਨਹੀਂ ਦੇਣਾ? ਭਾਈ ਨੇ ਮੇਰਾ ਪਰਸ ਗੱਡੀ 'ਚ ਪਿਆ ਵਾ, ਜੈਜ਼ ਕੈਸ਼ ਬੈਂਕ ਪੇਮੈਂਟ ਕਹਿੰਦਾ ਮੇਰੇ ਕੋਲ। ਸਰ ਉਹ ਕੰਮ ਕਰਾ ਕੇ ਗਏ ਨਾ, 14,000 ਰੁਪਏ ਬਿੱਲ ਪਾਉਂਦਾ ਪਿਆ। ਬੈਗ ਲਿਆ ਭਾਈ ਨੇ ਗੱਡੀ 'ਚ ਪਿਆ ਪਰਸ, ਉਹ 'ਚ ਪੈਸੇ ਵੀ ਨਹੀਂ ਆਏ ਬਲਕਿ ਇੰਨੇ।
सर पर्स नहीं तुसी जैस कैश कर दो बैंक पेमेंट कर दो 14-15 हज़ार रुपया बनता है वो की करा के 14-15 हज़ार दा मिठा साहब ने करवाया मैनी पैडी करवाया क्लिनजिंग करवाई है सलमान साहब ने फेशियल करवाया कटिंग करवाई है बियर्ड करवाई है तुहाडी क्लिनजिंग कीती है तुहाडी कटिंग ते माशाल्लाह अल्लाह वल्लों ही हुई है ते तुहाडा बियर्ड मुंडे ने कीता यार 14 हज़ार हाले सर चाय कॉफी दे ते असीं चार्ज नहीं कीते तुहानू सर ये जैकेट आपकी पखे ला ले घड़ी ला भाई इज्जत घड़ी चंगी लत्तां यार मैं बाल तानू कठे करके दे देना सारे जिहड़े लाए है तेरी लत्ता बाल तेरे लाउने हैं असि ला तो देते सारे किन्ने दी है घड़ी मैनू दस दे घड़ी किन्ने दी है यार इस घड़ी नु मैं रो रहा हां छड़ दे यार भाई तू ही तो कोई करो हम सिर आपां दोवें यार केड़ा हम सिर हम ज़ुल्फ हुंदा हम सिर यार तू पैसे देने कि नहीं देने यार उनां दी गड्डी च दुबई मतलब कि दुबईयों तो इत्थों मन वाले मैनू लगदा आया जिहड़ा पैसे नहीं देन दे इत्थे ते लोग इदां करदे आ ਮੈਨੂੰ ਪਤਾ ਹੁੰਦਾ ਇਹ ਤੂੰ ਮੰਨ ਵਾਲੇ ਮੈਂ ਸ਼ਕਲੋਂ ਹੀ ਮੰਨਣ ਨਾਲ ਲੱਗਦੇ ਆ ਮੇਰੀ ਵੀ ਮੰਨ ਨਾ ਲੋ ਕੀ ਮੰਨਣ ਨਾਲ ਲੋ ਲੋ ਭਾਈ ਜਾਨ ਗੱਲ ਸੁਣ ਦਿਓ ਪੈਸੇ ਦਿਓ ਮਿੰਟ ਮਾਰ ਮੇਰੀ ਗੱਲ ਸੁਣੋ ਹੋ ਜਾਂਦਾ ਬੰਦੇ ਨਾਲ ਯਾਰ ਨਹੀਂ ਵਾਦਾ ਘਾਟਾ ਨਹੀਂ ਮੇਰੀ ਗੱਲ ਇੱਜ਼ਤਦਾਰ ਬੰਦਾ ਲੱਗਦਾ ਹਮ ਬੈਲ ਰੱਖੇ ਮੇਰੀ ਗੱਲ ਸੁਣੋ ਇਹ ਇੱਕ ਮਿੰਟ ਯਾਰ ਮੇਰੀ ਗੱਲ ਸੁਣ ਇੱਕ ਮਿੰਟ ਇੱਜ਼ਤਦਾਰ ਬੰਦਾ ਲੱਗਦਾ ਤੁਸੀਂ ਉਹਦਾ ਚੰਡਾ ਚੁੰਡਾ ਮਾਰ ਲੋ ਰੱਖ ਲਈ ਨਹੀਂ ਇੱਕ ਮਿੰਟ ਭਾਈ ਜਾਨ ਮੇਰੀ ਗੱਲ ਕੁਛ ਨਹੀਂ ਕਹਿਣਾ ਕੁਛ ਨਹੀਂ ਕਹਿਣਾ ਨਹੀਂ ਨਹੀਂ ਪੈਸਿਆਂ ਦੀ ਖੈਰ ਆ ਕੋਈ ਗੱਲ ਉਹ ਮੁੰਡਿਓ ਵੈਸੇ ਚਾਟਾਂ ਚੁੱਟਾਂ